आसा महल्ला पहला, कहां सो खेल तबेला घोड़े, कहां पेरी सहनाई। जिस वेले इमनाबाद सारा लुटिया पुटिया गया ते हर जगह बर्बादी हो गई, सो उस वेले दूजी अष्टपदी गुरु साहिबां ने उचारण की। महाराज कहिंदे ओ खेडां कित्थे गईआं तुहाडीआं, हुण ओ तबेले ते ओ घोड़े कित्थे चले गए। कहां भेरी सहनाई, कहिंदे ओ भेरी नगारे ते शहनाईआं हुण किधर, तूतियां जिहड़ीआं बाई दीआं दरवाजिआं ते किधर गईआं, ओ सब नाश हो गईआं। कहां सो तेग बंद गाडेरड़, कहां सो लाल कवाई। पाठ विच कई बार गलती हो जाती, जिहड़े पाठी संथिया नहीं करदे ओ गाडेरड़ी कही जांदे हुंदे ने। गाडेरड़ पाठ करना, तेग तलवारां दे बंधन वाले जो गाडेरड़ सी सूरमे सन वो कित्थे ने, अते लाल रंग दीआं कवाई पोशाकां हुण किधर गईआं थोड़ीआं। कहां सो आरसिया मोह बंके, इत्थै दिसह नाहीं। सो जिन्हां आरसियां हुंदे शीशियां विच अपने मूंह बंके सुंदर मूंह वेखदीआं सन, वो शीशे हुण कित्थे ने, इत्थे तां अज कुछ भी नहीं दिखदा। इहो जग तेरा तू गोसाई, ये परमात्मा सारा संसार असल विच तेरा ही है, तू ही सारे संसार दा मालक है। एक घड़ी मह था प्यो थापे, जर वंड देवै भाई रहाओ। एक घड़ी दे विच ही संसार दी थाप थापे उत्पत्ति ते परलों करदा। मरन तो बाद भाइयां दा जिहड़ा जर धान है भाइयां नूं ही वंड दिंदा। भाई तो भाव इमनाबाद वालिआं दा जर, जर तो भाव जिहड़ा धान सी भाइयां नूं भाव काबल वालिआं नूं वंड दित्ता परमात्मा ने। रहाओ विश्राम दे के फरमाउंदे ने, कहां सो घर दर मंडप महला, कहां सो बंक सराई। ओ सुंदर घर दर दरवाजे ते मंडप चौड़े स्थान, महला मंदिर, महला हुंदियां खुशबोईयां कित्थे ने, ओ बंक सराई सुंदर सरावां कित्थे ने अज थोड़ियां। कहां सो सेज सुखाली कामण, जिस वेख नींद ना पाई। वह सुखालियां सेजां दे सह तो सुंदर इस्त्रियां सुख देण वालियां कित्थे ने, जिन्हां इस्त्रियां नूं वेख के मनुख नूं नींद नहीं सी आउंदी। कहां सो पान तंबोली हरमा, होईआं छाई माई। पाना दे बीड़े खाने ते तंबोली, पाना दे वेचण वाले हरमा भाव इस्त्रियां, वह मंदिर कित्थे ने। ये भाई वह सारे छाई माई हो गए, सुआह हो गए। वह पाना दे बीड़े देण वालियां औरतां हरमा कित्थे ने, हरमा तो भाव औरतां कित्थे ने। ये सब चीजा छाई माई हो गई, छाऊ माऊ हो गई, छां वांगू गुम हो गई, जिवें दरखत की छां गुम हो जाती है। इस जर कारण घणी विगुती, इन जर घणी खुआई। ये जर जिहड़ा ना धन धन की प्राप्ति कारण तो भाव वास्ते सृष्टि घणी विगुती बहुत ही खराब हुई है। इस धन ने पिछे भी बड़ी सृष्टि खुआई हुंदी खराब कीती है। इस धन ने बहुत ही दुनिया रब वालों भुलाई छड़ी। खुआई का अर्थ भुलाना भी हुंदा है, क्योंकि पैसा एवें नहीं बन जाता। कहिंदे पापां बाझों होवै नाहीं, मोया साथ ना जाई। पापां तो बिना यह माया कट्ठी नहीं हुंदी, अते मरन वेले नाल नहीं जांदी। पाप नाल चले जांदे, इह इत्थे ही रह जांदी है। जिसनों आप खुआए करता, खुश लए चंगियाई। करता पुरख वाहिगुरु जिस पुरश नूं अपने वल्लों भुलाउंदा है, उहदे कोलों पहलां ही चंगियाईआं खुश लैंदा, खोह लैंदा। चंगियां कर्मां दे करन वल्लों उहनूं पहलां ही हटा दिंदा। 418 अंग ते फरमाउंदे ने, कोटी हू पीर वर्ज रहाए, जां मीर सुणिआ धाया। जिस वेले बाबर मीर जिहड़ा बादशाह दौड़दा आउंदा सुणिआ कि साडे उपर फौजां समेत चढ़ाई करके आ रिहा, इहनां दे जिहड़े बंदे छड्डे हुंदे ने पहलां ही उहनां खबरां देतीआं वी फौज इधर नूं चढ़ी आउंदी आ, तां इमनाबादियां ने शक्तियां वाले करोड़ां ही पीर वर्ज रहाए रोक रखे, क्योंकि वह निकल लगे सन। इन्हों ने अपनी सहायता वास्ते बेनती करके उन्होंने जान ना दिता। पीरां नूं मनाया बड़ा, इन्नियां सीरनियां देवांगे, आ करांगे, पर परमात्मा ने इन्हां करोड़ां ही पीरां दीआं लगाईआं हुईआं शक्तियां नूं रोकता। कोई भी शक्ति लगाई उन्हां दी कामयाब नहीं हुई। जिथे कुछ होना हुंदा फिर उत्थे शक्ति चलदी नहीं, जदों चलना हुंदा शक्ति ने फिर परमात्मा भी कुछ नहीं कहिंदे। सो जिवें कोई बंदा चढ़ाई करन लग्गिआ, किसी वैद ने आके पूड़ी मूँह च पाई, पूड़ी तो पाती मूँह च, पर बंदा चढ़ाई कर गया, वैद नूं बड़ा आया दुख। अज तक कहिंदा मैं जिहदे मूँह च पूड़ी पाती मरदा बंदा बैठा हो गया, गुस्से च आके नहर च छाल मारन चलिया गया, मर जाना मैं डुब के। जदों छाल मार लग्गिया धर्मराजे ने बांह फड़ ली आके, कहिंदा आ देख हथ खोल के, कहिंदा आ दी पूड़ी मेरे हथ च।
ये बंदे दी मौत लिखी हुई सी इसे टाइम तेरी पुड़ी का कोई नुक्स नहीं, जिन्हों मरना सी उहदी पुड़ी उहदे मूँह तक ही नहीं जान देंदे। इस करके महाराज सच्चे पातशाह कहिंदे ने थान मुकाम जले बिज मंदर मुछ मुछ कोयर रुलाया। मुकाम हुंदा इस त्रैण वाले पक्के मकान ते बिज मंदर पक्के मंदर सब साड़ दे उहनां दे। हिंदुआं दे देव स्थान ते मुसलमानां दे मुकाम ते पठाणां दे बिज पक्के मंदर सब सड़ गए ते बाबर दी फौज ने पठाणा दे जिहड़े कोयर सी बच्चियां नूं मुछ मुछ करके टोटे टोटे करके गलियां बाजारां च रुलना कीता सी। कोई मुगल ना हो अंधा किने ना परचा लाया। अग लाउण वाले ते बच्चे कौण वाले मुगलां विच्चों कोई मुगल अन्ना नहीं होया, क्योंकि किसे पीर ने शक्ति रूप परचा नहीं लगाया। जेड़े पीर पठाणा नूं कहिंदे सन कि तुसीं कोई फिकर ना करो, असीं तुहाडी मदद करांगे, जो तुहाडे वल बुरी निगाह करके वेखेगा उहनूं असीं करामात उलंघना कर देंगे। बुरी निगाह नाल वेखणा तां किते रहा, मासूम बच्चे टुकड़े टुकड़े करके रोले गए, धर्म स्थान साड़े गए, फिर भी कोई अन्ना नहीं होया। मुगल पठाणा पई लड़ाई रण मह तेग बगाई। जिस वेले मुगलां भाव बाबर की फौज ते पठाणा इमनाबादी फौज की आपस में लड़ाई हुई ना, दोहां फौजां ने रण भूमिका में चंगी तरह तेग तलवार चलाई। उन्नी तुपक ताण चलाई उन्नी हस्त चिड़ाई। जद उन्हां मुगलां ने ताण खिच के तुपक तोप चलाई बंदूकां चलाईयां ते उन्हां पठाणा ने जिस वेले हस्त चिड़ाई हाथी उपर तोप चढ़ाई तो उत्थे ही फट गई ते हाथी भी मर गया। उन्हां पठाणा दे हस्तों दा हाथ विच ही बंदूक फड़ी हुई चढ़ाई तो भाव चल गई, जिस ते ओह चलाउण वाले आप ही मर गए। पहलियां बंदूकां जिहड़ियां सी तोड़े वालियां फट जांदियां ने कई वारी, जिवें छेवें पातशाह दे उत्ते झबाल नगर जो बीबी वीरो दी शादी कीती है उत्थे किले विचों इक तुरक ने लको के जे सिंध के निशाना भर के बंदूक चलाउण दी कोशिश कीती महाराज जी ते, ओदी बंदूक फट गई सी, आपे ही मर गया सी। फिर जिनकी चीरी दरग है पाटी तिन्ना मरना पाई। महाराज कहिंदे भाई जिन्हां दी परालब्ध रूपी चीरी चिट्ठी उपरों ही पाड़ती परमात्मा ने, उमर दी जिहड़ी चिट्ठी है धुर दरगाहों ही पाट गई, उन्हां दा जरूर ही मरना हुंदा। इसे कारण इमनाबाद पठान हार गए। उत्तों हुक्म हुंदा सारा उत्ते महात्मा दादे उत्ते सारयां दे फट्टियां टंगियां हुंदियां ने, ਇਹਦਾ ਰਾਜ ਇੰਨਾ ਚਿਰ ਰਹਿਣਾ, ਸਭ ਲੱਗੇ ਹੁੰਦੇ ਨੇ। ਜਿਹਦਾ ਕੱਟਣਾ ਹੁੰਦਾ ਉਹ ਕੈਂਚੀ ਨਾਲ ਕੱਟ ਕੇ ਪਰੇ ਕਰਦੇ ਆ, ਜਾ ਤੂੰ ਥੱਲੇ ਉੱਤਰ। ਹੁਣ ਇਸ ਪ੍ਰਕਾਰ ਸਾਰਾ ਕੁਛ ਹੁਕਮ ਉੱਪਰੋਂ ਹੀ ਚੱਲਦਾ, ਪਰ ਥੱਲੇ ਇਹ ਗੱਲ ਦਾ ਕਿਸੇ ਨੂੰ ਆਮ ਨਹੀਂ ਪਤਾ। ਇਹ ਗੱਲ ਦਾ ਬ੍ਰਹਮ ਗਿਆਨੀਆਂ ਨੂੰ ਮਹਾਤਮਾ ਨੂੰ ਗੁਰੂ ਸਾਹਿਬਾਂ ਨੂੰ ਪਤਾ ਹੁੰਦਾ। ਇੱਕ ਹਿੰਦਵਾਣੀ ਅਵਰ ਤੁਰਕਾਣੀ ਪਟਿਆਣੀ ਠਕੁਰਾਣੀ। ਇੱਕ ਹਿੰਦਵਾਣੀ ਹਿੰਦੂਆਂ ਦੇ ਘਰ ਵਾਲੀਆਂ ਤੇ ਅਵਰ ਹੋਰ ਤੁਰਕਾਣੀ ਤੁਰਕਾਂ ਦੇ ਘਰ ਵਾਲੀਆਂ ਤੇ ਪਟਿਆਣੀ ਭੱਟਾਂ ਦੇ ਘਰ ਵਾਲੀਆਂ ਭੱਟ ਇੱਕ ਤਰ੍ਹਾਂ ਦੀ ਸੰਗਿਆ ਤੇ ਠਕੁਰਾਣੀ ਠਾਕੁਰਾਂ ਦੇ ਘਰ ਵਾਲੀਆਂ। ਇੱਕ ਨਾ ਪੇਰਨ ਸਿਰ ਖੁਰ ਪਾਟੇ ਇੱਕ ਨਾ ਵਾਸ ਮਸਾਣੀ। ਉਹਨਾਂ ਇੱਕਨਾਂ ਦੇ ਸਿਰ ਤੋਂ ਲੈ ਕੇ ਖੁਰ ਪੈਰਾਂ ਤੱਕ ਪੇਰਨ ਬੁਰਕੇ ਫਟ ਗਏ ਤੇ ਇੱਕਨਾਂ ਦਾ ਮਸਾਣਾ ਚ ਵਾਸਾ ਹੋ ਗਿਆ, ਮਾਰੀਆਂ ਗਈਆਂ। ਇੱਕ ਪਾਸੇ ਹਿੰਦਣੀਆਂ ਦੂਜੇ ਪਾਸੇ ਤੁਰਕਣੀਆਂ ਤੀਜੇ ਪਾਸੇ ਪਟਿਆਣੀ ਪਾ ਸਿਪਾਹੀਆਂ ਦੀਆਂ ਜਿਹੜੀਆਂ ਇਸਤਰੀਆਂ ਸੀ ਤੇ ਚੌਥੇ ਪਾਸੇ ਠਕੁਰਾਣੀ ਖਤਰਾਣੀਆਂ ਜਿਹੜੀਆਂ ਰੋ ਰਹੀਆਂ ਸੀ। ਇੱਕਨਾਂ ਦੇ ਪੇਰਨ ਜਿਸਮ ਭਾਵ ਸਰੀਰ ਸਿਰ ਤੋਂ ਲੈ ਕੇ ਪੈਰਾਂ ਤੱਕ ਪੱਟੇ ਹੋਏ ਜ਼ਖਮੀ ਹੋਏ ਸਨ। ਇੱਕਨਾਂ ਦਾ ਮਸਾਣਾ ਵਿੱਚ ਵਾਸਤਾ ਹੋ ਗਿਆ, ਚੜ੍ਹਾਈ ਕਰ ਗਈਆਂ। ਇਸ ਪ੍ਰਕਾਰ ਬਹਾਦਰ ਸਿਪਾਹੀ ਨੂੰ ਵੀ ਕਹਿੰਦੇ ਹਨ, ਜਿਵੇਂ ਸਿਪਾਹੀਆਂ ਦੀਆਂ ਇਸਤਰੀਆਂ ਪਟਿਆਣੀਆਂ ਹਨ, ਇਸ ਕਰਕੇ ਸਿਪਾਹੀਆਂ ਦੀਆਂ ਇਸਤਰੀਆਂ ਭਾਵ। ਜਿਨਕੇ ਬੰਕੇ ਕਰੀ ਨਾ ਆਇਆ ਤਿਨ ਕਿਉਂ ਰਹਿਣ ਵਿਹਾਣੀ। ਜਿਨ੍ਹਾਂ ਔਰਤਾਂ ਦੇ ਘਰ ਵਿੱਚ ਬੰਕੇ ਸੁੰਦਰਪਤੀ ਨਹੀਂ ਆਏ ਉਹਨਾਂ ਦੀ ਰਾਤ ਸੁੱਖਾਂ ਨਾਲ ਕਿਵੇਂ ਬਤੀਤ ਹੁੰਦੀ? ਨਹੀਂ ਹੁੰਦੀ। ਸੋ ਇੱਥੇ ਆ ਕੇ ਜਿਹੜੀ ਵਿਆਕਰਨ ਫਿਰ ਹਟ ਜਾਂਦੀ, ਪਰ ਇਹ ਵਿਆਕਰਨ ਫੇਲ ਹੋ ਜਾਂਦੀ ਹੈ। ਜਿਨਕੇ ਬੰਕੇ ਗਏ ਸੀ ਬਹੁਤੇ, ਘਰੀ ਨਾ ਆਇਆ ਇੱਕ ਵੀ ਨਹੀਂ ਮੁੜ ਕੇ ਆਇਆ ਵਾਪਸ, ਤੇ ਕਿਉਂ ਰਹਿਣ ਵਿਹਾਣੀ। ਆਪੇ ਕਰੇ ਕਰਾਏ ਕਰਤਾ ਕਿਸਨੋਂ ਆਪ ਸੁਣਾਈ ਹੈ। ਉਹ ਕਰਤਾ ਪੁਰਖ ਆਪ ਹੀ ਕਰਦਾ ਕਰਾਉਂਦਾ, ਦੱਸੋ ਅਸੀਂ ਕਿਹਨੂੰ ਆ ਕੇ ਸੁਣਾਉਣਾ ਕਰੀਏ। ਦੁੱਖ ਸੁੱਖ ਤੇਰਾ ਭਾਣੇ ਹੋਵੇ ਕਿਸਥੈ ਜਾਏ ਰੂ ਆਈ ਹੈ। ਉਹ ਵਾਹਿਗੁਰੂ ਦੇ ਭਾਣੇ ਹੁਕਮ ਚ ਦੁੱਖ ਤੇ ਸੁੱਖ ਪ੍ਰਾਪਤ ਹੁੰਦੇ ਨੇ, ਇਹ ਜੀਵ ਫਿਰ ਕਿਸ ਦੇ ਕੋਲ ਜਾ ਕੇ ਰੋਣਾ ਕਰਨ? ਰੂਹ ਆਈਆ ਦੇ ਰਾਰੇ ਨੂੰ ਦੁਲੈਂਕੜੇ ਰੂਹ ਆਲ ਛੰਦ ਜਾਪ ਸਾਹਿਬ ਚ ਵੀ ਆਉਂਦਾ। ਹੁਕਮੀ ਹੁਕਮ ਚਲਾਏ ਵਿਕਸੈ ਨਾਨਕ ਲਿਖਿਆ ਪਾਈ ਹੈ। ਹੁਣ ਮਹਾਰਾਜ ਕਥਨ ਕਰਦੇ ਹੋ, ਹੁਕਮੀ ਪਰਮਾਤਮਾ ਜੀਵਾਂ ਨੂੰ ਆਪਣੇ ਹੁਕਮ ਵਿੱਚ ਚਲਾ ਕੇ ਹੁੰਦਾ ਪ੍ਰਸੰਨ। ਵਿਕਸੈ ਵਿਕਸੈ ਤੋਂ ਭਾਵ ਪ੍ਰਸੰਨ ਹੁੰਦਾ।
पूर्वले कर्मां दे लिखे अनुसार ही सुख दुख जीव नूं प्राप्त हुंदे हन। आके एक ओंकार सतगुर प्रसाद, ओंकार वाहिगुरु केवल इको एक सतगुरु की कृपा द्वारा प्राप्ति आ। आसा काफी महला पहला कार अठवां अष्टपदियां। काफी दा मतलब छंद की चाल है। सो काफी हुंदा वैरागमयी उपदेश दिंदे ने। हे पुरशा, जे तू साडा इन्ना ही उपदेश कमाल में, तेरे वास्ते इन्ना ही काफी है। जैसे गोयल गोयली तैसे संसारा, जिवें गोयली जिहड़ा गवाला है गऊआं नूं नाल लैके गोयल स्थान ते आउंदा। इस तरह हुंदा जदों बरसात हुंदी आ, जदों बरसात पहलां नहीं हुंदी, जिहड़े थावां दे उत्ते घाह सुक जांदा उत्थों जिहड़े बहुत सारे गवाले गऊआं नूं लैके दरियावां दे किनारे जिथे घाह हुंदा उत्थे चले जांदे ने। इस तरह उत्थे घाह चराउंदे रहिंदे ने कुछ समय लई। जदों बरसात हुंदी है घाह उग पैंदा मैदानी इलाकियां च, उत्थों अपना डंडा डेरा चक के फिर वापस आ जांदे ने। महाराज कहिंदे उह थोड़े समय लई जांदे ने ते फिर आ जांदे ने। इत्थे इही दसदे ने कि जिवें गोयली जिहड़ा गवाला है उह गऊआं नूं नाल लैके गोयल स्थान ते आउंदा, पर उत्थे आ के पक्के मकान बना के नहीं बहिंदा, थोड़े दिन रह के वापस आ जांदा। इवें ही सारा संसार गोयल स्थान वांग है ते जीव गोयली दे समान है। कूड कमाव है आदमी बंद है घर बारा, पर इत्थे आ के आदमी झूठे धंधे कमाउंदा ते घर दे सुंदर बारा दरवाजिआं नाल मोह बन लैंदा। है तां चंद दिन दे मेहमान ही हुंदे, सारिआं नूं पता तां सारिआं नूं ही है, पर बंदा कहिंदा आ जग मिठा, अगला कहिंदा डिठा, चा जद मरांगे देखी जाऊगी। सतगुरु कहिंदे जागो भाई जागो, जागो जागो सुते हो चलिया बणजारा रहाओ। कहिंदे मोह नींद विच सुते हो पुरशो, जाग पो जाग पो, जिहड़े भजन सिमन विच जागे ने उहनां द्वारा तुसीं वी जाग पो। जे नहीं जागोगे तां जागो, कहिंदे फिर कां जून च पै जाओगे, बणजारा जीव तुरिया जा रहा, भाव मौत दे दिन नेड़े आउंदे जाने। इस प्रकार जाग पो सुते हो उठ खड़ो, विश्राम दे के फरमाउंदे ने। नीत नीत घर बंदी है जे रहना होई, जे नीत नीत हुंदा नीता प्रति भाव हमेशा ही इस रहना होवे ना, तां घर नाल मोह बनना चाहीदा जे इत्थे पक्के रहना होवे। नीता प्रति तां ही घर बंदी है बनाउणे चाहीदे जे इस रहना होवे। पिंड पवै जीओ चल सी जे जाणै कोई, अंत नूं पिंड जिहड़ा ना शरीर ने इत्थे डिग पैणा ते जीव ने परलोक चले जाणा। जिहड़ा कोई इस गल नूं जाणदा उही तरदा, बहुता नहीं चित लाउणा इत्थे। जिस वेले कोई चढ़ाई करदा तां औरतां रोंदियां होईयां इंज कहिंदियां हन, सो है ओ करदियां ही। गल सुण के महाराज सच्चे पातशाह समझाउंदे हन कि भाई इस्त्रियां दे ताईं कि तुसीं सुणो, ओही ओही क्या करो है होसी सोई, ओही ओही जो ओए ओए जां हाए हाए क्यों करदियां हो, जिस जीव नूं मोया जाण के तुसीं रोंदियां हो ਉਹ ਹੁਣ ਵੀ ਹੈਗਾ ਅੱਗੇ ਨੂੰ ਹੋਵੇਗਾ, ਕਿਉਂਕਿ ਜੀਵ ਕਦੇ ਮਰਦਾ ਨਹੀਂ ਪਰ ਸਰੀਰ ਨੇ ਇਸਤ ਨਹੀਂ ਰਹਿਣਾ, ਉਹਨੂੰ ਤਾਂ ਫਿਰ ਹੋਰ ਦੇਹੀ ਮਿਲ ਜਾਂਦੀ ਹੈ। ਤੁਮਰੋ ਹੋਗੇ ਉਸਨੋਂ ਤੁਮ ਕੋ ਕੌਣ ਰੋਈ, ਤੁਸੀਂ ਤਾਂ ਭਲਾ ਉਸ ਮੋਏ ਹੋਏ ਨੂੰ ਚੇਤੇ ਕਰਕੇ ਰੋਵੋਂਗੀਆਂ, ਤੁਹਾਨੂੰ ਕੌਣ ਰੋਏਗਾ ਬਾਅਦ ਚ। ਕਾਇਆਂ ਦਾ ਤੇ ਜੀਵ ਦਾ ਨਿੱਤ ਵਿਯੋਗ ਹੁੰਦਾ ਹੀ ਰਹਿਣਾ, ਤੁਸੀਂ ਤਾਂ ਫਿਰ ਨਿੱਤ ਹੀ ਰੋਣ ਪਿੱਟਣ ਵਿੱਚ ਲੱਗੀਆਂ ਰਹੋਗੀਆਂ। ਧੰਦਾ ਪਿੱਟਿਓ ਭਾਈ ਹੋ ਤੁਮ ਕੂੜ ਕਮਾਵੋ, ਕਹਿੰਦੇ ਭਾਈਓ ਤੁਸੀਂ ਤਾਂ ਆਪਣੇ ਧੰਦਿਆਂ ਵਾਸਤੇ ਪਿੱਟ ਰਹੇ ਹੋ ਨਾ, ਵੀ ਇਹ ਬੰਦਾ ਚੰਗਾ ਭਲਾ ਸੀ, ਪੈਸੇ ਕਮਾਉਂਦਾ ਸੀ, ਹੁਣ ਚਲਿਆ ਗਿਆ, ਹੁਣ ਕੌਣ ਪੈਸੇ ਲਿਆਊ, ਕੌਣ ਕੰਮ ਕਰੂਗਾ। ਇਹ ਨਹੀਂ ਵਿਚਾਰਦੇ ਹੋ ਕਿਹੜੇ ਖੂਹ 'ਚ ਪਿਆ ਹੈ, ਇਹ ਜਿਹੜਾ ਰੋਂਦੇ ਹੋ ਇਹ ਤੁਸੀਂ ਝੂਠ ਹੀ ਕਮਾਉਂਦੇ ਹੋ। ਉਹ ਨਾ ਸੁਣੇ ਕਤ ਹੀ ਤੁਮ ਲੋਕ ਸੁਣਾਵੋ, ਉਹ ਮਰਨ ਵਾਲਾ ਚਲਿਆ ਗਿਆ ਉਹ ਤਾਂ ਨਹੀਂ ਸੁਣਦਾ ਵੀ ਤੁਹਾਡਾ ਰੋਣਾ, ਇਹ ਤਾਂ ਤੁਸੀਂ ਲੋਕਾਂ ਨੂੰ ਸੁਣਾਉਂਦੇ ਹੋ, ਵੀ ਲੋਕ ਇਹ ਨਾ ਕਹਿਣ ਲੈ ਵੀ ਉਹਦੇ ਮਰੇ 'ਤੇ ਰੋਇਆ ਹੀ ਨਹੀਂ ਇਹ। ਜਿਸ ਤੇ ਸੁੱਤਾ ਨਾਨਕਾ ਜਾਗਾਏ ਸੋਈ, ਮਹਾਰਾਜ ਕਥਨ ਕਰਦੇ ਨੇ ਜਿਸ ਵਾਹਿਗੁਰੂ ਦੇ ਹੁਕਮ ਕਰਕੇ ਜੀਵ ਮੋਹ ਦੀ ਨੀਂਦ ਸੁੱਤਾ ਹੋਇਆ ਨਾ, ਜੇ ਉਹ ਵਾਹਿਗੁਰੂ ਹੀ ਜੀਵ ਨੂੰ ਜਗਾਵੇ ਜਾਗਰਤ ਅਵਸਥਾ 'ਚ ਲਿਆਵੇ ਤਾਂ ਇਹ ਜਾਗ ਸਕਦਾ ਹੈ। ਜੇ ਘਰ ਬੂਝੇ ਆਪਣਾ ਤਾਂ ਨੀਂਦ ਨਾ ਹੋਈ, ਜੇ ਜੀਵ ਆਪਣੇ ਸਰੂਪ ਘਰ ਨੂੰ ਬੁੱਝ ਲਵੇ ਤਾਂ ਇਹਨੂੰ ਮੋਹ ਦੀ ਨੀਂਦ ਆ ਕੇ ਪ੍ਰਾਪਤ ਨਹੀਂ ਹੋਵੇਗੀ। ਜੇ ਚੱਲਦਾ ਲੈ ਚੱਲਿਆ ਕਿਛ ਸੰਪੈ ਨਾਲੇ, ਜੇਕਰ ਚੱਲਦਾ ਜਿਹੜਾ ਮਰ ਜਾਣ ਵਾਲਾ ਕੁਝ ਸੰਪਦਾ ਕੋਈ ਪੈਸੇ ਨਾਲ ਲੈ ਕੇ ਗਿਆ, ਦੇਖ ਲਓ ਲੈ ਤਾਂ ਨਹੀਂ ਗਿਆ ਕਿਤੇ, ਤਾਂ ਧਨ ਸੰਚੋ ਦੇਖ ਕੇ ਬੂਝੋ ਵਿਚਾਰੇ, ਤਾਂ ਉਹਨੂੰ ਵੇਖ ਕੇ ਤੁਸੀਂ ਵੀ ਪੈਸੇ ਇਕੱਠੇ ਕਰ ਲਓ, ਇਹ ਜਿਹੜਾ ਵਿਚਾਰ ਮੇਰੀ ਸਮਝ ਲਓ। ਕਹਿੰਦੇ
ਇਕੱਠੇ ਕਰ ਲਓ ਵੀ ਆਪਾਂ ਵੀ ਲੈ ਕੇ ਚੱਲਾਂਗੇ। ਉਹ ਜਿਹੜਾ ਮਰਿਆ ਸੀ ਉਹ ਲੈ ਗਿਆ ਖਾਸੇ ਪੈਸੇ ਨਾਲ, ਫਿਰ ਤਾਂ ਆਪਾਂ ਵੀ ਇਕੱਠੇ ਕਰ ਲਈਏ। ਵਣਜ ਕਰੋ ਮਕਸੂਦ ਲੈ ਹੋ ਮਤ ਪੱਛੋ ਤਾਵ ਹੋ। ਇਹ ਭਾਈ ਨਾਮ ਦਾ ਵਪਾਰ ਕਰਕੇ ਨਫਾ ਲੈਣਾ ਕਰੋ, ਫਿਰ ਮਤ ਪਛਤਾਓ, ਫਿਰ ਪਛਤਾਓਗੇ ਨੀ। ਮਕਸੂਦ ਹੁੰਦਾ ਨਫਾ ਲੈਣਾ। ਔਗੁਣ ਛੱਡੋ ਗੁਣ ਕਰੋ ਐਸੇ ਤੱਤ ਪਰਾਵ ਹੋ। ਤੁਸੀਂ ਔਗੁਣਾਂ ਨੂੰ ਛੱਡ ਕੇ ਸ਼ੁਭ ਗੁਣਾਂ ਨੂੰ ਧਾਰਨ ਕਰੋ, ਇਸ ਤਰ੍ਹਾਂ ਦੇ ਤੱਤ ਸਿਧਾਂਤ ਦੇ ਗ੍ਰਹਿਣ ਕਰਨ ਵਿੱਚ ਪਰਾਵੋ ਪ੍ਰਾਇਣ ਹੋ ਜਾਵੋ, ਤਤਪਰ ਹੋ ਜਾਵੋ। ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵ ਹੋ। ਜਿਹੜੀ ਬੁੱਧੀ ਧਰਮ ਦੇ ਸਹਿਤ ਕਰਨੀ ਹੈ, ਇਹ ਭੂਮੀ ਕਰੋ, ਸੱਚ ਬੋਲਣਾ, ਸੱਚ ਨਾਮ ਜਪਣਾ, ਇਹੀ ਬੀਜ ਬੀਜਣਾ ਕਰੋ। ਇਸ ਤਰ੍ਹਾਂ ਦੀ ਕਿਰਸ ਹੁੰਦੀ ਖੇਤੀ ਕਮਾਓ ਕਰੋ। ਤਾਂ ਵਾਪਾਰੀ ਜਾਣੀਆਂ ਹੋ ਲਾਹਾ ਲੈ ਜਾਵੋ। ਜਦ ਇੱਥੋਂ ਲਾਹਾ ਲਾਭ ਭਾਵ ਨਫਾ ਲੈ ਕੇ ਜਾਓਗੇ ਨਾਮ ਦਾ, ਤਾਂ ਫਿਰ ਸੱਚੇ ਵਪਾਰੀ ਜਾਣੇ ਜਾਓਗੇ। ਪਰ ਭਾਗਾਂ ਦੀ ਗੱਲ ਹੈ, ਜੇ ਸਤਿਗੁਰੂ ਮਿਲਣ ਤਾਂ ਇਹ ਵਪਾਰ ਕਰਾਉਂਦੇ ਨੇ। ਕਰਮ ਹੋਵੇ ਸਤਿਗੁਰ ਮਿਲੇ ਬੂਝੈ ਵਿਚਾਰਾ। ਪਰਮਾਤਮਾ ਦਾ ਅਨੁਗ੍ਰਹ ਹੋਵੇ ਤਾਂ ਪੂਰਨ ਸਤਿਗੁਰੂ ਮਿਲਦੇ ਨੇ, ਵਿਸ਼ੇਸ਼ ਕਿਰਪਾ ਹੁੰਦੀ ਉਹਦੀ। ਸਤਿਗੁਰਾਂ ਦੇ ਮਿਲਣ ਕਰਕੇ ਹੀ ਉੱਤਮ ਵਿਚਾਰ ਨੂੰ ਸਮਝਦਾ ਜੀਵ। ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰਾ। ਗੁਰਾਂ ਕੋਲੋਂ ਨਾਮ ਨੂੰ ਸੁਣ ਕੇ ਨਾਮ ਨੂੰ ਹੀ ਆਖਦਾ ਤੇ ਨਾਮ ਹੀ ਨਾਮ ਦਾ ਹੀ ਵਪਾਰ ਕਰਦਾ ਜੀਵ। ਜਿਉ ਲਾਹਾ ਤੋਟਾ ਤਿਵੇਂ ਵਾਟ ਚੱਲਦੀ ਆਈ। ਜਿਵੇਂ ਲਾਹਾ ਨਫਾ ਉਵੇਂ ਹੀ ਘਾਟਾ ਹੈ। ਇਹ ਵਾਟ ਪਗਡੰਡੀ ਧੁਰ ਤੋਂ ਹੀ ਚੱਲਦੀ ਆਈ ਹੈ। ਨਾ ਤਾਂ ਇਹ ਪੈਸੇ ਦੇ ਨਫੇ ਵਿੱਚ ਕੋਈ ਗੱਲ ਭਗਤਾਂ ਨੂੰ, ਤੇ ਨਾ ਘਾਟੇ ਚ ਉਹ ਨੀ ਰੋਂਦੇ। ਚੱਲਿਆ ਗਿਆ ਕਹਿੰਦਾ ਹੋਰ ਆ ਜਾਊ, ਆਪੇ ਦਊਗਾ, ਆ ਗਿਆ ਕੋਈ ਗੱਲ ਨੀ, ਵੰਡ ਕੇ ਛਕ ਲੈਂਦੇ। ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਮਹਾਰਾਜ ਕਥਨ ਕਰਦੇ ਹੋ ਵਾਹਿਗੁਰੂ ਨੂੰ ਜੋ ਭਾਉਂਦਾ ਉਹ ਸਾਡੇ ਲਈ ਤਾਂ ਉਹੀ ਅਸਲ ਵਿੱਚ ਵਡਿਆਈ ਹੈ। ਆਸਾ ਮਹੱਲਾ ਪਹਿਲਾ ਚਾਰੇ ਕੁੰਡਾਂ ਢੂੰਡੀਆਂ ਕੋ ਨੀਮੀ ਮੈਂਡਾ। ਚਾਰੇ ਦਿਸ਼ਾਂ ਫਿਰ ਕੇ ਵੇਖੀਆਂ ਤੇਰੇ ਬਿਨਾਂ ਮੈਂਡਾ। ਮੇਰਾ ਕੋਈ ਵੀ ਨੀਮੀ ਤੋਂ ਭਾਵ ਨਹੀਂ ਹੈ ਜੀ। ਜੇ ਤੁਦ ਭਾਵੈ ਸਾਹਿਬਾ ਤੂੰ ਮੈਂ ਹਾਂ ਤੈਂਡਾ। ਇਹ ਸਾਹਿਬਾ ਮਾਲਕ ਜੀ, ਜੇ ਤੈਨੂੰ ਭਾ ਜਾਵੇ ਤਾਂ ਕਿਰਪਾ ਕਰੋ, ਕਿਉਂਕਿ ਤੂੰ ਮੇਰਾ ਸਾਹਿਬ ਹੈ ਅਤੇ ਮੈਂ ਤੇਰਾ ਦਾਸ ਹਾਂ ਜੀ। ਦਰ ਬੀਬਾ ਮੈਂ ਨੀਮ ਕੋ ਕਹਿ ਕਰੀ ਸਲਾਮ। ਸੋ ਜਦ ਕਿ ਕਹਿੰਦੂ ਮੈਨੂੰ ਬੀਬਾ ਹੁੰਦਾ ਦੂਜਾ ਦਰਵਾਜ਼ਾ ਦਿਸਦਾ ਹੀ, ਨੀਮ ਤੋਂ ਭਾਵ ਹੁੰਦਾ ਨਹੀਂ, ਤਾਂ ਮੈਂ ਉਹ ਭਾਵ ਕਹਿ ਹੁੰਦਾ ਕਿਸ ਕੋ ਕਿਹਨੂੰ ਕਿਸ ਕੋਲ ਜਾ ਕੇ ਫਿਰ ਕਹਿੰਦੇ ਸਲਾਮ ਨਮਸਕਾਰ ਕਰਾਂ। ਦਰ ਦਰਵਾਜ਼ਾ ਹੁੰਦਾ, ਬੀਬਾ ਹੁੰਦਾ ਦੂਜਾ। ਸੋ ਮੈਂ ਨੀਮ ਕੋਈ ਵੀ ਨਹੀਂ ਹੈ ਮੇਰਾ, ਕਹਿ ਕਰੀ ਸਲਾਮ, ਕਿਹਦੇ ਕੋਲ ਜਾ ਕੇ ਸਲਾਮ ਕਰਾਂ, ਕਿਹਦੇ ਦਰ ਤੇ ਮੱਥਾ ਟੇਕਾਂ, ਜਾਂ ਤੁਸੀਂ ਹੀ ਮੇਰੇ ਮਾਲਕ ਹੋ। ਇੱਕੋ ਮੈਂਡਾ ਤੂੰ ਧਣੀ ਸਾਚਾ ਮੁੱਖ ਨਾਮ ਰਹਾਓ। ਇੱਕੋ ਮੈਂਡਾ ਮੇਰਾ, ਇੱਕ ਤੂੰ ਹੀ ਮਾਲਕ ਹੈ ਜੀ, ਤੇ ਮੂੰਹ ਮੈਂ ਤੇਰੇ ਨਾਲ ਹੀ ਸੱਚੇ ਸੱਚੇ ਪਾਤਸ਼ਾਹ, ਮੂੰਹ ਨਾਲ ਮੈਂ ਤੇਰੇ ਸੱਚੇ ਨਾਮ ਨੂੰ ਜਪਦਾ। ਆਪ ਕਿਰਪਾ ਕਰੋ, ਤੁਸੀਂ ਹੋ ਮੇਰੇ ਮਾਲਕ ਹੋ। ਵਿਸ਼ਰਾਮ ਦੇ ਕੇ ਫਰਮਾਉਂਦੇ ਨੇ, ਸਿੱਧਾਂ ਸੇਵਨ ਸਿੱਧ ਪੀਰ ਮੰਗੈ ਰਿੱਧ ਸਿੱਧ। ਸਿੱਧਾਂ ਦੀ ਸੇਵਾ ਕਰਨ ਵਾਲੇ ਜਿਹੜੇ ਬੰਦੇ ਹੁੰਦੇ ਉਹ ਆਪਣੇ ਸਿੱਧਾਂ ਤੇ ਪੀਰਾਂ ਕੋਲੋਂ ਰਿੱਧੀਆਂ ਸਿੱਧੀਆਂ ਹੀ ਮੰਗਦੇ ਨੇ। ਪਰ ਮੈਂ ਤੁਹਾਡੇ ਕੋਲੋਂ ਕੀ ਮੰਗਦਾ? ਮੈਂ ਇੱਕ ਨਾਮ ਨਾ ਵਿਸਰੈ ਸੱਚੈ ਗੁਰਬੁੱਧ। ਮੈਨੂੰ ਇੱਕ ਆਪ ਜੀ ਦਾ ਨਾਮ ਜਪਣਾ ਨਾ ਭੁੱਲੇ, ਕਿਉਂਕਿ ਮੈਂ ਸੱਚੇ ਗੁਰੂ ਕੋਲੋਂ ਇਹੀ ਬੁੱਧੀ ਸਿੱਖੀ ਹੈ ਕਿ ਨਾਮ ਮੰਗੋ। ਜੋਗੀ ਭੋਗੀ ਕਾਪੜੀ ਕਿਆ ਭਵੈ ਦਸੰਤਰ। 419 ਅੰਗ ਤੇ ਫਰਮਾਉਂਦੇ ਜੋਗੀਆਂ ਦੇ ਜੋ 12 ਭੇਖ ਨੇ, ਭੋਗੀ ਠਾਕਰਾਂ ਨੂੰ ਭੋਗ ਲਗਾ ਕੇ ਜੋ ਖਾਣ ਵਾਲੇ ਨੇ, ਕਾਪੜੀ ਵੀ ਇੱਕ ਭੇਖ ਹੈ। ਕਾਪੜੀ ਉਹ ਪੀਲੇ ਜਿਹੇ ਰੰਗ ਦੇ ਕੱਪੜੇ ਕਈ ਪਾਉਂਦੇ ਹੁੰਦੇ, ਜੋ ਦਸੰਤਰ ਹੁੰਦਾ ਦੁਆਰਕਾ ਕੋਲ ਫਿਰਨ ਵਾਲੇ ਨੇ, ਸਾਰੇ ਕਿਆ ਹਨ? ਤੁੱਛ ਹਨ। ਕਾਪੜੀ ਹੋ ਕੇ ਦੇਸ਼ਾਂ ਪ੍ਰਦੇਸ਼ਾਂ ਵਿੱਚ ਫਿਰਨਾ ਕਿਸ ਕੰਮ ਹੈ? ਗੁਰ ਕਾ ਸ਼ਬਦ ਨਾ ਚੀਨ ਹੀ ਤਤ ਸਾਰ ਨਿਰੰਤਰ। ਇਹ ਭੇਖੀ ਨਾ ਗੁਰੂ ਦੇ ਉਪਦੇਸ਼ ਨੂੰ ਜਾਣਦੇ, ਨਾ ਹੀ ਨਿਰੰਤਰ ਹੁੰਦਾ ਇੱਕ ਰਸ, ਸ੍ਰੇਸ਼ਟ ਤੱਤ ਵਸਤੂ ਜੋ ਪਰਮਾਤਮਾ ਉਹਨੂੰ ਸਮਝਦੇ ਨੇ। ਪੰਡਿਤ ਪਾਦੇ ਜੋਇਸੀ ਨਿਤ ਪੜ੍ਹੈ ਪੁਰਾਣਾ। ਪੰਡਿਤ ਨਿਤ ਪੁਰਾਣਾ ਦੀ ਕਥਾ ਵਾਜਦੇ ਨੇ, ਤੇ ਪਾਂਧੇ ਜਿਹੜੇ ਹੁੰਦੇ ਨਿਤ ਮੁੰਡਿਆਂ ਨੂੰ ਪੜ੍ਹਾਉਂਦੇ ਨੇ, ਅਤੇ ਜੋਸ਼ੀ ਨਿਤ ਜੋਸ਼ ਦੇ ਗ੍ਰੰਥਾਂ ਨੂੰ ਪੜ੍ਹਦੇ ਰਹਿੰਦੇ ਨੇ। ਅੰਤਰ ਵਸਤ ਨਾ ਜਾਣਨੀ ਘੱਟ ਬ੍ਰਹਮ ਲੁਕਾਣਾ। ਅੰਦਰ ਹਿਰਦੇ ਚ ਪਰਮੇਸ਼ੁਰ ਬੈਠਾ, ਪਰ ਇਹ ਉਹ ਵਸਤ ਨੂੰ ਜਾਣਦੇ ਨਹੀਂ ਹੈ। ਆਤਮਾ ਨੂੰ ਸਮਝਦੇ ਕਿ ਅੰਦਰ ਆਤਮਾ, ਕਿਆ ਪੜ੍ਹੀ ਹੈ, ਕਿਆ ਗੁਣੀ ਹੈ, ਕਿਆ ਵੇਦ ਪੁਰਾਣਾ ਸੁਣੀਏ। ਇੱਕ ਤਪਸੀ ਬਨ ਮਹਿ ਤਪ ਕਰੈ ਨਿਤ ਤੀਰਥ ਵਾਸਾ। ਇੱਕ ਤਪਸਵੀ ਲੋਕ ਜੰਗਲ ਚ ਬਹਿ ਕੇ ਤਪ ਕਰਦੇ ਨੇ, ਇੱਕ ਨਿਤਾ ਪ੍ਰਤੀ ਤੀਰਥਾਂ ਤੇ ਨਿਵਾਸ ਕਰਦੇ ਨੇ। ਆਪ ਨਾ ਚੀਨ ਹੈ ਤਾਮਸੀ ਕਾਹੇ ਭਏ ਉਦਾਸਾ।
ਉਹ ਤਮੋ ਗੁਣੀ ਹੋਏ ਨੇ, ਗੁੱਸਾ ਹੀ ਬੜਾ ਆਉਂਦਾ, ਕਹਿੰਦੇ ਆਪਣੇ ਸਰੂਪ ਨੂੰ ਨਹੀਂ ਪਛਾਣਿਆ। ਗੁਰਬਾਣੀ 'ਚ ਮਹਾਰਾਜ ਕਹਿੰਦੇ ਅਸਲੀਅਤ ਹੈ ਵੀ ਆਪਣੇ ਅਸਲੀ ਸਰੂਪ ਨੂੰ ਪਹਿਚਾਨਣਾ, ਬਾਕੀ ਸਾਰੀਆਂ ਚੀਜ਼ਾਂ ਦਾ ਤਾਂਹੀਓਂ ਖੰਡਨ ਕਰ ਦਿੱਤਾ ਹੈ। ਫਿਰ ਸਾਧ ਕਿਸ ਲਈ ਬਣੇ? ਐਵੇਂ ਬੇਅਰਥ ਜੇ ਗੁੱਸਾ ਹੀ ਨਹੀਂ ਛੱਡਿਆ। ਇੱਕ ਬਿੰਦ ਯਤਨ ਕਰ ਰਾਖ ਦੇ ਇਸੇ ਜਤੀ ਕਹਾਵ ਹੈ। ਇੱਕ ਪੁਰਸ਼ ਹੈ ਜੇ ਬੜੇ ਯਤਨ ਕਰਕੇ ਆਪਣੇ ਬਿੰਦ ਨੂੰ ਰੋਕ ਕੇ ਰੱਖਦੇ, ਉਹ ਆਪਣੇ ਆਪ ਨੂੰ ਕਹਿੰਦੇ ਮੈਂ ਬੜਾ ਜਤੀ ਹਾਂ। ਪਰ ਮਹਾਰਾਜ ਕਹਿੰਦੇ ਇਕੱਲਾ ਜਤੀ ਨਹੀਂ ਨਾ ਕੰਮ ਕਰਦਾ, ਜਤੀ ਬਣੋ ਜੀ ਸਦਕੇ ਜਤ ਪਹਾਰਾ, ਧੀਰਜ ਸੁਨਿਆਰ ਬਿਨ ਗੁਰ ਸ਼ਬਦ ਨਾ ਛੂਟ ਹੀ ਭਰਮ ਆਵ ਹੈ ਜਾਵ ਹੈ। ਕਹਿੰਦੇ ਪ੍ਰੰਤੂ ਗੁਰ ਸ਼ਬਦ ਤੋਂ ਬਿਨਾਂ ਉਹ ਛੁੱਟਦੇ ਨਹੀਂ, ਸਗੋਂ ਭਰਮ ਕਰਕੇ ਆਉਂਦੇ ਜਾਂਦੇ ਰਹਿੰਦੇ ਨੇ। ਛੇ ਜਤੀ ਮਾਇਆ ਕੇ ਬੰਦਾ, ਭਾਵੇਂ ਛੇ ਜਤੀ ਕਹਾਉਂਦੇ ਨੇ ਪਰ ਉਹ ਮਾਇਆ ਦੇ ਬੰਦੇ ਨੇ। ਇੱਕ ਗਿਰਹੀ ਸੇਵਕ ਸਾਧਕਾ ਗੁਰਮਤੀ ਲਾਗੇ। ਇੱਕ ਗਿਰਹੀ ਜੋ ਗ੍ਰਿਸਤੀ ਨੇ, ਹਰ ਇੱਕ ਦੇ ਸੇਵਕ, ਸ਼ੁਭ ਸਾਧਨਾ ਦੇ ਕਰਨ ਵਾਲੇ ਜੋ ਗੁਰਾਂ ਦੀ ਸਿੱਖਿਆ ਵਿੱਚ ਲੱਗੇ ਹੋਏ ਨੇ। ਨਾਮ ਦਾਨ ਇਸ ਨਾਨ ਦ੍ਰਿੜ ਹਰ ਭਗਤ ਸੁਜਾਗੇ। ਅਤੇ ਨਾਮ ਜਪਦੇ ਨੇ, ਦਾਨ ਦਿੰਦੇ ਨੇ, ਗ੍ਰਿਸਤੀ ਚੰਗੇ ਥੋੜੇ ਨਾਲ ਤਾਂ ਇਸ਼ਨਾਨ ਕਰਦੇ ਆ, ਜੋ ਇਹਨਾਂ ਕਰਮਾਂ ਨੂੰ ਦ੍ਰਿੜ ਕਰਦੇ ਨੇ ਉਹ ਹਰੀ ਦੀ ਭਗਤੀ ਜਾਗੇ ਨੇ। ਗੁਰ ਤੇ ਦਰ ਘਰ ਜਾਣੀ ਹੈ ਸੋ ਜਾਏ ਸਿਆਣ ਹੈ। ਜਿਹੜੇ ਇਨਸਾਨ ਪਹਿਲੇ ਜਾਏ ਸਿਆਣਾ, ਸਤਸੰਗ ਰੂਪੀ ਜਗ੍ਹਾ ਨੂੰ ਜਾ ਕੇ ਪਛਾਣ ਲੈਂਦੇ ਆ, ਭਾਵ ਸਤਸੰਗਤ ਕਰਨੀ ਜਾਣਦਾ, ਅਤੇ ਗੁਰਾਂ ਦੇ ਉਪਦੇਸ਼ ਕਰਕੇ ਸਰੀਰ ਘਰ ਵਿੱਚ ਗਿਆਨ ਰੂਪ ਦਰ ਦਰਵਾਜ਼ੇ ਦੀ ਪ੍ਰਾਪਤੀ ਕਰਦਾ, ਉਹ ਸਰੂਪ ਘਰ ਨੂੰ ਜਾਣ ਲੈਂਦਾ। ਨਾਨਕ ਨਾਮ ਨਾ ਵਿਸਰੈ ਸਾਚੇ ਮਨ ਮਾਨੈ। ਮਹਾਰਾਜ ਕਥਨ ਕਰਦੇ ਹਨ ਕਿ ਜਿਨ੍ਹਾਂ ਨੂੰ ਨਾਮ ਨਹੀਂ ਭੁੱਲਦਾ ਉਹ ਸੱਚੇ ਦੇ ਮਨ ਵਿੱਚ ਮਾਨੈ ਤਾਂ ਭਾਵ ਚੰਗੇ ਲੱਗਦੇ ਨੇ, ਉਹ ਸੱਚੇ ਆਨੰਦ ਨੂੰ ਮਨ ਦੇ ਅੰਦਰ ਭੋਗਦੇ ਨੇ, ਉਹਨਾਂ ਦੇ ਉੱਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋ ਜਾਂਦੀ ਹੈ। ਉਹ ਮਹਾਰਾਜ ਨੇ ਇੱਥੇ ਤੱਕ 14 ਸ਼ਬਦਾਂ ਦੀ ਬਖਸ਼ਿਸ਼ ਕੀਤੀ, 419 ਅੰਗ ਤੱਕ ਬਖਸ਼ਿਸ਼ ਕਰਨਗੇ ਸਤਿਗੁਰੂ ਮਹਾਰਾਜ। ਅੱਗੇ ਹੋਰ ਵੀ ਕਰ ਸਕਦੇ ਸੀ ਪਰ ਇਹ ਅਸ਼ਟਪਦੀਆਂ, ਕਿਉਂਕਿ 8 ਪੌੜੀਆਂ ਤੋਂ ਪਹਿਲਾਂ ਫਿਰ ਰੁਕਣਾ ਨਹੀਂ ਹੁੰਦਾ। ਮਹਾਰਾਜ ਕਿਰਪਾ ਕਰਨ, ਕੱਲ੍ਹ ਨੂੰ ਸ਼ਰਵਣ ਕਰਾਂਗੇ, ਸਤਿਗੁਰੂ ਬਖਸ਼ਿਸ਼ ਕਰਨਗੇ ਪਿਆਰ ਸਤਿਕਾਰ ਨਾਲ। ਵਾਹਿਗੁਰੂ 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 ਵਾਹਿਗੁਰੂ।